ਕਮਾਲ ਹੋਈ ਪਈ ਆ ਮੈਨੂੰ। ਉਹ ਤਾਂ ਚੱਲ ਮੈਂ ਮੰਨਦੀ ਹਾਂ ਭੂਆ ਹੋਰੇ ਚੰਗੇ ਹੈ ਨਾ, ਚੱਲ ਆਪਣੀ ਹੈਲਪ ਕਰਦੇ ਆ, ਪਰ ਫਿਰ ਵੀ ਤੁਸੀਂ ਐਂ ਦੇਖੋ ਆਪਣੇ ਵਿਆਹ 'ਤੇ ਵੀ ਉਹਨਾਂ ਨੇ ਕਿੰਨੇ ਪੈਸੇ ਲਾ ਤੇ ਹੈ ਨਾ, ਮੇਰੇ ਭਰਾ ਨੂੰ ਘਰ ਫ੍ਰੀ 'ਚ ਦੇ ਤਾ ਹੈਂ, ਹੁਣ 15 ਲੱਖ ਦਾ ਇੰਤਜ਼ਾਮ ਉਹਨਾਂ ਨੇ ਕਰਤਾ, ਕਮਾਲ ਹੀ ਹੋਈ ਪਈ ਆ। ਕਿਉਂ ਐਂ ਕਿਉਂ ਕਰ ਰਹੇ ਨੇ ਉਹ? ਕਮਾਲ ਦੀ ਗੱਲ ਨਹੀਂ ਪੁੱਤ, ਉਹ ਆਪਦਾ ਭੈਣ ਹੋਣ ਦਾ ਫਰਜ਼ ਨਿਭਾਉਂਦੀ ਹੈ। ਭੈਣ ਹੋਣ ਦਾ ਫਰਜ਼ ਮਤਲਬ? ਕੋਈ ਗੱਲ ਨਹੀਂ, ਤੁਹਾਨੂੰ ਮੈਂ ਦੱਸਦੀ ਹਾਂ, ਤੁਹਾਨੂੰ ਪਹਿਲਾਂ ਵਾਲੀ ਗੱਲ ਦਾ ਪਤਾ ਨਹੀਂ ਗਾ। ਕੀ ਕਹਿੰਦੇ ਵਿਚੋਲੇ ਨੇ ਬੁਲਾਇਆ ਸੀ ਤੁਹਾਨੂੰ? ਦੱਸਦਾ ਇੱਕ ਮਿੰਟ, ਵਿਚੋਲਾ ਤਾਂ ਕਹਿੰਦਾ ਸਕੂਟਰ ਮੰਗਦੇ ਆ ਉਹ, ਤੇ ਨਾਲੇ 10 ਤੋਲੇ ਸੋਨਾ ਕਹਿੰਦੇ ਆ। 10 ਤੋਲੇ ਸੋਨਾ ਨਾਲੇ ਸਕੂਟਰ? ਹਾਂ, ਤੇ ਉਹ ਆਪਾਂ ਇੰਨਾ ਕਿੱਥੋਂ ਕਰਾਂਗੇ ਹੁਣ? ਉਹ ਤਾਂ ਕਰਨਾ ਹੀ ਪਊ ਹੁਣ ਫਿਰ ਆਪਾਂ ਨੂੰ, ਕਰਨਾ ਤਾਂ ਪਊਗਾ ਫਿਰ ਆਪਾਂ ਕਰਾਂਗੇ ਕਿੱਥੋਂ? ਨਾ ਮੈਨੂੰ ਐਂ ਦੱਸੋ ਵੀ ਜਿਹੜੀ ਉਹਨਾਂ ਨੇ ਜਵਾਨ ਕੀਤੀ ਸੀ ਇਹਦਾ ਮਤਲਬ ਫਿਰ ਉਹਨਾਂ ਦੀ ਜਵਾਨ ਤਾਂ ਕੁਛ ਵੀ ਨਹੀਂ ਹੈ? ਉਹ ਤਾਂ ਜਵਾਨੋਂ ਮੁੱਕਰ ਗਏ, ਹੁਣ ਬਾਪੂ ਦੀ ਜਵਾਨ ਮੈਨੂੰ ਪਗਾਉਣੀ ਪਊਗੀ। ਸਹੀ ਗੱਲ ਹੈ, ਜੇ ਬਾਪੂ ਹੁੰਦਾ ਤਾਂ ਬਾਪੂ ਆਪੇ ਉਹਨਾਂ ਨਾਲ ਗੱਲ ਕਰ ਲੈਂਦਾ। ਚਲੋ ਉਹ ਤਾਂ ਹੁਣ ਬਾਪੂ ਦੀ ਗੱਲ ਸੀਗੀ, ਹੁਣ ਉਹ ਤਾਂ ਆਪਾਂ ਨੂੰ ਕਰਨਾ ਪਊਗਾ। ਫਿਰ ਆਪਾਂ ਇਹਨਾਂ ਹੁਣ ਕਿੱਥੋਂ ਕਰਾਂਗੇ? ਵਿਆਹ 'ਚ ਤਾਂ ਉਹੀ ਗੱਲ, 4-5 ਦਿਨ ਰਹਿ ਗਏ ਆਪਣੇ, ਸਾਰੇ ਆਪਾਂ ਰਿਸ਼ਤੇਦਾਰ ਸੱਦੀ ਬੈਠੇ ਹਾਂ। ਉਹ ਤਾਂ ਗੱਲ ਸਹੀ ਆ, ਸੱਦੀ ਤਾਂ ਬੈਠੇ ਹਾਂ, ਪਰ ਮਾਂ ਦੀ ਕੁਛ ਹੋ ਜੇ, ਜ਼ਮੀਨ ਗਹਿਣੇ ਧਰ ਦੂੰ ਮੈਂ, ਪਰ ਆਪਣੀ ਕੁੜੀ 'ਤੇ ਦਾਗ ਨਹੀਂ ਲੱਗਣ ਦਿੰਦਾ ਮੈਂ। ਉਹ ਤਾਂ ਗੱਲ ਠੀਕ ਹੈ, ਪਰ ਜ਼ਮੀਨ ਗਹਿਣੇ ਧਰ ਕੇ ਫਿਰ ਆਪਾਂ ਕੀ ਕਰਾਂਗੇ? ਆਪਣਾ ਗੁਜ਼ਾਰਾ ਕਿੱਥੋਂ ਹੋਊਗਾ? 2 ਕਿੱਲੇ ਰੱਖ ਲਾਂਗੇ ਆਪਾਂ, ਉਹਤੇ ਗੁਜ਼ਾਰਾ ਕਰ ਲਾਂਗੇ। ਜੇ ਮੇਰੀ ਭੈਣ 'ਤੇ ਕੇਰਾਂ ਦਾਗ ਲੱਗ ਗਿਆ ਫਿਰ ਕਿਸੇ ਨੇ ਦੁਬਾਰਾ ਰਿਸ਼ਤਾ ਨਹੀਂ ਲੈਣਾ, ਪਰ ਮਾਂ ਦੀ ਮੇਰਾ ਕੁਛ ਹੋ ਜੇ ਮੈਂ ਇਹ ਦਵਾ ਹੋ ਨਹੀਂ ਹੋਣ ਦੇਣਾ। ਚੱਲ ਦੇਖ ਲਓ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਲਓ, ਮੈਂ ਤੁਹਾਨੂੰ ਕੁਛ ਨਹੀਂ ਕਹਿੰਦੀ। ਮੈਂ ਸ਼ਾਹੂਕਾਰ ਕੋਲ ਜਾਣਾਗਾ, ਜਿੰਨਾ ਬਾਹਣ ਉਹ ਗਹਿਣੇ ਰੱਖੂਗਾ ਅਤੇ ਰੱਖ ਕੇ ਅਤੇ 2 ਕਿੱਲੇ ਰੱਖ ਲੂੰਗਾ, ਦੂਜਾ ਸਾਰਾ ਗਹਿਣੇ ਪਾ ਦੂੰਗਾ। ਉਹ ਤਾਂ ਗੱਲ ਠੀਕ ਹੈਗੀ, ਹੁਣ ਆਪਣੇ 'ਤੇ ਬਿਪਤਾ ਪਈ ਹੈ, ਆਪਾਂ ਨੂੰ ਹੱਲ ਕਰਨਾ ਪਊ, ਭੈਣ ਕੋਲ ਜਮ੍ਹਾਂ ਨਾ ਇਹ ਗੱਲ ਦੀ ਉਹ ਪਤਾ ਲੱਗੇ। ਨਹੀਂ ਮੈਂ ਤਾਂ ਕੀ ਗੱਲ ਕਰਨੀ ਹੈਗੀ, ਪਰ ਮੈਂ ਤੁਹਾਨੂੰ ਇਹ ਕਹਿੰਦੀ ਹਾਂ ਵੀ ਬਾਣੀਆ ਕਿਹੜਾ ਆਪਾਂ ਨੂੰ ਐਡੀ ਛੇਤੀ ਪੈਸੇ ਚੱਕ ਕੇ ਦੇ ਦੂਗਾ ਸਾਰੇ? ਬਾਣੀਆਂ ਕੋਲ ਸਭ ਕੁਛ ਹੱਲ ਹੁੰਦਾ ਗਾ, ਉਹ ਉਹਨੇ ਹੱਲ ਕਰਕੇ ਦੇਣਾ ਗਾ, ਆਪਾਂ ਤਾਂ ਉਹਨੂੰ ਜਾ ਕੇ ਆਪਦਾ ਉਹ ਦੱਸਣਾ ਗਾ, ਸਮੱਸਿਆ ਦੱਸਣੀ ਆ, ਹੱਲ ਆਪ ਹੀ ਕਰਨਾ ਗਾ। ਚੱਲ ਕੋਈ ਨਹੀਂ, ਹਾਂ ਮੈਂ ਜਾਣਾ ਗਾ ਅਤੇ ਦੱਸਣ ਭੈਣ ਨੂੰ ਜਮ੍ਹਾਂ ਨਾ ਪਤਾ ਲੱਗੇ। ਨਹੀਂ ਨਹੀਂ ਕੋਈ ਗੱਲ ਨਹੀਂ, ਲੈ ਵੇਖ ਲਾ 10 ਤੋਲੇ ਸੋਨਾ ਅਤੇ ਸਕੂਟਰ, ਐਡੀ ਛੇਤੀ ਕਿੱਥੋਂ ਹੋਊਗਾ? ਹੁਣ ਜ਼ਮੀਨ ਗਹਿਣੇ ਧਰ ਕੇ ਵੀ ਨਹੀਂ ਸਰਨਾ, ਮੁੜ ਕੇ ਅਸੀਂ ਕਿਵੇਂ ਜਵਾਕ ਪਾਲਾਂਗੇ ਆਪਦੇ? ਬੇਅੰਤ? ਹਾਂ ਭਾਬੀ। ਕੀ ਹੋਇਆ, ਕਿਉਂ ਰੋਈ ਜਾਂਦੀ ਹੈ? ਨਹੀਂ ਕੁਛ ਨਹੀਂ ਭਾਬੀ। ਗੱਲ ਦੱਸ ਕੀ ਹੋਈ ਹੈ? ਭਾਬੀ ਮੈਂ ਵਿਆਹ ਨਹੀਂ ਕਰਾਉਣਾ ਉਹਨਾਂ ਲਾਲਚੀਆਂ ਦੇ। ਕਿਉਂ, ਤੂੰ ਵਿਆਹ ਕਿਉਂ ਨਹੀਂ ਕਰਾਉਣਾ ਗਾ? ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ, ਉਹ ਇੰਨਾ ਲਾਲਚ ਕਰਦੇ ਆ, ਮੈਂ ਵਿਆਹ ਕਿਵੇਂ ਕਰਾ ਲਾਂ? ਲੈ ਕੋਈ ਗੱਲ ਨਹੀਂ, ਉਹ ਕੁਛ ਮਰਜ਼ੀ ਕਰੀ ਜਾਂਦੇ ਆ, ਪਰ ਆਪਣੇ ਬਾਪੂ ਜੀ ਦੀ ਜਵਾਨ ਸੀਗੀ, ਆਪਾਂ ਆਪਦੀ ਜਵਾਨ ਪਗਾਵਾਂਗੇ। ਬਾਪੂ ਜੀ ਦੀ ਜਵਾਨ ਤਾਂ ਠੀਕ ਹੈ ਭਾਬੀ, ਮੈਂ ਆਪਦੇ ਵੀਰੇ ਦਾ ਗੱਲ ਕਿਵੇਂ ਘੋਟਦਾ? ਓਹੋ ਕੁਛ ਨਹੀਂ ਹੁੰਦਾ ਗਾ, ਕੋਈ ਨਹੀਂ ਅਸੀਂ ਇੰਤਜ਼ਾਮ ਆਪੇ ਕਰ ਲਾਂਗੇ, ਤੂੰ ਕਿਉਂ ਟੈਨਸ਼ਨ ਲੈਂਦੀ ਹੈ? ਭਾਬੀ ਮੈਂ ਤੁਹਾਨੂੰ ਅੱਜ ਕਰਜ਼ਈ ਕਰਕੇ ਵਗ ਜੂੰਗੀ, ਤੇ ਮੇਰੇ ਵੀਰ ਦਾ ਕੀ ਹਾਲ ਹੋਊਗਾ ਪਿੱਛੋਂ? ਕੁਛ ਨਹੀਂ ਹੁੰਦਾ ਗਾ, ਸਾਰਾ ਕੁਛ ਸਹੀ ਹੋ ਜੂਗਾ, ਕੋਈ ਗੱਲ ਨਹੀਂ, ਪਰ ਜਿਹੜੀ ਗੱਲ ਆਪਣੇ ਬਾਪੂ ਨੇ ਜਵਾਨ ਕਰ ਲਈ ਨਾ, ਅਸੀਂ ਨਹੀਂ ਮੁੱਕਰ ਸਕਦੇ, ਉਹ ਚਾਹੇ ਕਿੰਨਾ ਮਰਜ਼ੀ ਲਾਲਚ ਕਰੀ ਜਾਂਦੇ ਆ, ਕੁਛ ਕਰੀ ਜਾਂਦੇ ਹੈਗੇ। ਭਾਬੀ ਤੂੰ ਇੰਨਾ ਕਰਦੇ, ਮੈਂ ਵਿਆਹ ਨਹੀਂ ਕਰਾਉਣਾ ਉੱਥੇ। ਨਾ ਨਾ ਇਹ ਗੱਲ ਨਹੀਂ ਹੋ ਸਕਦੀ ਕਿ ਮੈਂ ਬਾਪੂ ਜੀ ਦੀ ਜਵਾਨ ਨਹੀਂ ਟਾਲ ਸਕਦੀ, ਨਾ ਮੈਂ ਤੇਰੇ ਵੀਰੇ ਨੂੰ ਇਹ ਗੱਲ ਕਹਾਂ। ਭਾਬੀ ਮੈਂ ਵਿਆਹ ਕਿਵੇਂ ਕਰਾਵਾਂ ਉੱਥੇ, ਤੂੰ ਆਪ ਦੱਸ।
ਕੁਛ ਨਹੀਂ ਹੁੰਦਾ ਗਾ, ਸਾਰਾ ਕੁਛ ਸਹੀ ਹੋ ਜੂਗਾ। ਕੋਈ ਨਹੀਂ, ਜੇ ਉਹਨਾਂ ਨੇ ਆਪਣਾ ਇੰਨਾ ਕੁਛ ਮੰਗ ਲਿਆ, ਆਪਣੇ ਦੇਣ ਚ ਔਕਾਤ ਹੈਗੀ ਨਾ, ਆਪਾਂ ਦੇ ਦਾਂਗੇ, ਕੋਈ ਗੱਲ ਨਹੀਂ। ਭਾਬੀ ਠੀਕ ਹੈ, ਉਹ ਤਾਂ ਮੈਂ ਤੇਰੀ ਗੱਲ ਮੰਨਦੀ ਹਾਂ, ਆਪਣੀ ਦੇਣ ਦੀ ਔਕਾਤ ਹੈਗੀ ਆ, ਪਰ ਜਿਹੜੇ ਪਿੱਛੇ ਨਿੱਕੇ ਨਿੱਕੇ ਜਵਾਕ ਆ ਤੁਹਾਡੇ, ਉਹ ਕੱਲ੍ਹ ਨੂੰ ਕੀ ਕਰਨਗੇ? ਆਪਣੇ ਵੀਰੇ ਕੋਲ ਇੱਕੋ ਹੀ ਤਾਂ ਸਾਧਨ ਆ ਕਮਾਈ ਦਾ, ਖੇਤੀ। ਜੇ ਉਹੀ ਗਹਿਣੇ ਕਰਤੀ ਤਾਂ ਫਿਰ ਪਿੱਛੇ ਕੀ ਰਹਿ ਜੂਗਾ? ਤੂੰ ਕਿਉਂ ਟੈਨਸ਼ਨ ਲੈਣੀ ਹੈਗੀ? ਨਾਲੇ ਆਪਾਂ ਕਿਹੜਾ ਜ਼ਮੀਨ ਵੇਚਣ ਲੱਗਿਆ, ਗਹਿਣੇ ਰੱਖਣ ਲੱਗੇ ਹਾਂ। ਕੋਈ ਨਹੀਂ, 2 ਸਾਲਾਂ ਨੂੰ ਛੁਡਾ ਲਾਂਗੇ, ਪਰ ਤੂੰ ਤਾਂ ਸਾਰੀ ਉਮਰ ਸੁਖੀ ਰਹੇਂਗੀ ਨਾ। ਭਾਬੀ ਮੈਂ ਕਾਹਦੀ ਸੌਖੀ ਹਾਂ, ਜੇ ਮੈਂ ਪਿੱਛੇ ਪੇਕੇ ਪਰਿਵਾਰ ਨੂੰ ਦੁਖੀ ਕਰਕੇ ਸੌਖੀ ਵਸਣਾ ਤੇ ਮੇਰਾ ਕੀ ਵਸਣਾਗਾ ਫਿਰ? ਕੱਲ ਨੂੰ ਜਵਾਕ ਵੀ ਫਿਰ ਮੈਨੂੰ ਚੰਗੀ ਥੋੜੀ ਕਹਿਣਗੇ ਵੀ ਸਾਡੀ ਭੂਆ ਤਾਂ ਸਾਡਾ ਸਾਰਾ ਕੁਝ ਬਕਾ ਗਈ। ਕੋਈ ਨਹੀਂ, ਤੂੰ ਇਹਨਾਂ ਗੱਲਾਂ ਦੀ ਟੈਨਸ਼ਨ ਲੈ, ਹਜੇ ਜਵਾਕ ਛੋਟੇ ਛੋਟੇ ਆ, ਕਦੋਂ ਵੱਡੇ ਹੋਣਗੇ ਉਦੋਂ ਨੂੰ ਸਾਰਾ ਕੁਝ ਸੈੱਟ ਕਰ ਲਾਂਗੇ ਆਪਾਂ, ਐਵੇਂ ਟੈਨਸ਼ਨ ਨਾ ਲੈ ਕਿਸੇ ਗੱਲ ਦੀ। ਭਾਬੀ ਮੈਨੂੰ ਤਾਂ ਇਹ ਸਭ ਕੁਝ ਮਨਜ਼ੂਰ ਨਹੀਂ, ਪਰ ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਵੇਂ ਕਰ ਲਓ। ਮਨਜ਼ੂਰ ਵਾਲੀ ਗੱਲ ਨਹੀਂ ਹੈਗੀ, ਪਤਾ ਕੀ ਹੈ, ਆਪਣੇ ਬਾਪੂ ਜੀ ਦੀ ਜਵਾਨ ਹੈ ਅਤੇ ਆਪਾਂ ਤਾਂ ਉਵੇਂ ਜ਼ਿਕਰ ਹੀ ਕਰਨਾ ਜਿਵੇਂ ਉਹ ਕਹਿ ਕੇ ਗਿਆ ਆਪਾਂ ਨੂੰ, ਠੀਕ ਹੈ ਨਾ? ਤੂੰ ਟੈਨਸ਼ਨ ਨਾ ਲੈ, ਆਪੇ ਤੇਰਾ ਵੀਰਾ ਸਾਰਾ ਕੁਝ ਠੀਕ ਕਰ ਲੂਗਾ। ਭਾਬੀ ਆਪਣਾ ਬਾਪੂ ਤਾਂ ਕਰ ਗਿਆ, ਪਰ ਉਹਨੂੰ ਵੀ ਸੋਚਣਾ ਚਾਹੀਦਾ ਸੀ ਵੀ ਮੈਂ ਜਵਾਨ ਦਿੱਤੀ ਹੈ। ਉਹ ਕਹਿੰਦੇ ਨਹੀਂ ਹੁੰਦੇ ਕਿ ਮਰੇ ਮੁਕਰੇ ਦੀ ਕੋਈ ਦਵਾਈ ਨਹੀਂ ਹੁੰਦੀ? ਜਦੋਂ ਬੰਦਾ ਮੁਕਰ ਹੀ ਗਿਆ ਉਸ ਗੱਲ ਤੋਂ, ਫਿਰ ਹੁਣ ਆਪਾਂ ਕੀ ਕਰ ਸਕਦੇ ਹਾਂਗੇ? ਸਹੀ ਕਹਿਣੀ ਆ ਭਾਬੀ, ਚੱਲ ਦੇਖ ਲਾ ਤੂੰ ਵੀਰੇ ਨਾਲ ਗੱਲ ਕਰਕੇ, ਜਿਵੇਂ ਉਹਨੂੰ ਠੀਕ ਲੱਗਦਾ ਕਰ ਲਓ ਤੁਸੀਂ। ਤੇਰਾ ਵੀਰਾ ਗਿਆ ਗਾੜਤੀ ਕੋਲੇ, ਕੋਈ ਨਹੀਂ ਉਹ ਕਰਿਆਊਗਾ ਹੱਲ ਸਾਰੇ ਕਾਸੇ ਦਾ, ਐਵੇਂ ਟੈਨਸ਼ਨ ਨਾ ਲੈ। ਨਾਲੇ ਨਾ ਆਪਦਾ ਜਿਹੜਾ ਕੋਈ ਕੰਮ ਧੰਦਾ ਤੇਰਾ ਕਰਨ ਵਾਲਾ ਕੋਈ ਕਰ ਲਾ, ਠੀਕ ਹੈ? ਆਪਾਂ ਤਿਆਰੀ ਕਰਦੇ ਹਾਂ ਵਿਆਹ ਦੀ, 5 ਦਿਨ ਤਾਂ ਰਹਿ ਗਏ ਸਾਰੇ ਵਿੱਚ। ਕਾਹਦੀ ਤਿਆਰੀ ਆ ਭਾਬੀ, ਮੈਨੂੰ ਕੁਛ ਨਹੀਂ ਚੰਗਾ ਲੱਗਦਾ। ਐਵੇਂ ਨਾ ਟੈਨਸ਼ਨ ਲੈ ਤੂੰ, ਅਸੀਂ ਹੈਗੇ ਨਾ ਤੇਰੇ ਨਾਲ, ਤੇਰਾ ਵੀਰਾ ਹੈਗਾ ਤੇਰੇ ਨਾਲ, ਕਿਉਂ ਟੈਨਸ਼ਨ ਲੈਤੀ ਹੈਗੀ? ਚੁੱਪ ਕਰ। ਠੀਕ ਹੈ ਭਾਬੀ, ਚੱਲ। ਬੇਅੰਤ ਭੈਣੇ, ਕੋਈ ਚੀਜ਼ ਤਾਂ ਨਹੀਂ ਰਹੇਗੀ ਤੇਰੀ ਲਿਆਉਣ ਵਾਲੀ, ਕੋਈ ਕੱਪੜਾ ਲੀੜਾ? ਨਹੀਂ ਵੀਰੇ, ਬਸ ਲਿਆਂਦਾ ਵੀ ਹੈ। ਜੇ ਕੋਈ ਰਹਿੰਦਾ ਹੈਗਾ ਆਪਦੀ ਭਾਬੀ ਨੂੰ ਨਾਲ ਲੈ ਜਾ, ਆਪਦੇ ਮਨਪਸੰਦ ਲਿਆਉਣੀ ਹੈ ਚੀਜ਼, ਕੋਈ ਵੀ ਹੈ, ਕੋਈ ਪੇਟੀ ਅਲਮਾਰੀ ਕੋਈ ਵੀ ਚੀਜ਼ ਲੈਣੀ, ਤੁਹਾਡੀ ਮਨਪਸੰਦ ਹੀ ਲੈਣੀ ਹੈ, ਨਾਲ ਮੈਂ ਵੀ ਜਾਊਂਗਾ। ਵੀਰੇ ਤੁਸੀਂ ਇੱਕ ਵਾਰੀ ਫੇਰ ਸੋਚ ਲਓ। ਕੀ ਸੋਚ ਲਈਏ? ਵੀਰੇ ਮੇਰੀ ਭਾਬੀ ਨਾਲ ਗੱਲ ਹੋ ਗਈ, ਮੈਨੂੰ ਸਾਰਾ ਪਤਾ ਹੈਗਾ, ਇੱਕ ਵਾਰੀ ਤੂੰ ਆਪਦੇ ਬਾਰੇ ਫਿਰ ਵੀ ਸੋਚ ਲਾ। ਤੇਰੇ ਨਿੱਕੇ ਨਿੱਕੇ ਜਵਾਕ ਆ, ਤੂੰ ਅੱਜ ਮੇਰੇ ਖਾਤਰ ਜ਼ਮੀਨ ਗਹਿਣੇ ਕਰ ਦੇਗਾ ਤਾਂ ਕੱਲ ਨੂੰ ਕੀ ਖਾਓਗੇ? ਖਾਵਾਂਗੇ ਕਿਉਂ ਨਹੀਂ, ਤੂੰ ਝੱਲੀ ਹੋਈ ਫਿਰਦੀ ਹੈ, ਤੂੰ ਹੁਣ ਮੈਨੂੰ ਮੱਤਾ ਦੇਗੀ? ਨਹੀਂ ਵੀਰੇ, ਇੱਕ ਵਾਰੀ ਫਿਰ ਵੀ ਦੇਖ ਲਾ ਤੂੰ। ਬਾਲਾ ਵਧੀਆ ਚੰਗਾ ਘਰ ਹੈ, ਕੋਈ ਨਹੀਂ, ਜੇ ਉਹਨਾਂ ਨੇ ਮੰਗ ਲਈ ਕੋਈ ਚੱਕਰ ਨਹੀਂ, ਸਾਰੀ ਉਮਰ ਤੂੰ ਸੌਖੀ ਰਹੇਗੀ। ਇਹ ਮੁਸੀਬਤਾਂ ਬੰਦਿਆਂ 'ਤੇ ਪੈਂਦੀਆਂ ਗਾ, ਅਸੀਂ ਆਪ ਹੀ ਸਾਰਾ ਹੱਲ ਕਰ ਲਾਂਗੇ। ਕੋਈ ਨਹੀਂ, ਗਹਿਣੇ ਰੱਖਤੀ ਵੇਚੀ ਤਾਂ ਨਹੀਂ ਮੈਂ, ਖਾਣ ਜੋਗੀ ਹਜੇ ਜ਼ਮੀਨ ਪਈ ਆ ਆਪਣੇ ਕੋਲ, ਮਿਹਨਤ ਕਰਾਂਗੇ ਅਤੇ ਸਾਰੇ ਸੌਖੇ ਰਹਾਂਗੇ। ਜੇ ਮੰਨ ਲਾ ਹੁਣ ਤੇਰਾ ਰਿਸ਼ਤਾ ਨਾ ਉੱਥੇ ਕਰਿਆ, ਕਿਤੇ ਹੋਰ ਕਰਿਆ, ਤੇਰੇ ਬਹੁਤ ਵੱਡਾ ਦਾਗ ਲੱਗ ਜੂ, ਮੇਰੇ ਪਿਓ ਦੀ ਜਮਾਨ ਲੋਕ ਮੈਨੂੰ ਝੇਡਾਂ ਕਰਿਆ ਕਰਨਗੇ, ਅਤੇ ਪਿਓ ਦੀ ਜਮਾਨ ਪਗਾਈ ਨਹੀਂ ਗਈ, ਤਾਂ ਕਰਕੇ ਸਾਰਾ ਕੁਛ ਕਰਿਆ ਮੈਂ। ਤੇਰੀ ਖਾਤਰ ਭੈਣੇ ਮੈਂ ਦੁਨੀਆਂ ਨਾਲ ਲੜ ਜੂੰਗਾ, ਬਲ ਕਰ ਇੱਕ ਤੂੰ ਆਹੋ ਰੱਖੀ, ਮੇਰੀ ਪੱਗ ਦੀ ਪੂਰੀ ਇਲਾਜ ਰੱਖੀ, ਤੂੰ ਉੱਥੇ ਜਾ ਕੋਈ ਲਾਂਭਾ ਨਾ ਦਵਾ ਦੀ। ਨਹੀਂ ਬਾਈ, ਜੇ ਤੂੰ ਇਹ ਗੱਲ ਕਹਿਣਾ ਵੀ ਮੈਂ ਤੇਰੇ ਨਾਲ ਹਾਂ ਤਾਂ ਤੇਰੀ ਭੈਣ ਵੀ ਸਾਰੀ ਉਮਰ ਤੇਰੇ ਨਾਲ ਰਹੂਗੀ, ਤੇਰੇ ਹਰ ਦੁੱਖ ਸੁੱਖ 'ਚ ਮੈਂ ਜਮਾਂ ਪਿੱਛੇ ਨਹੀਂ ਫੜਦੀਗੀ, ਤੇਰੇ ਨਾਲ ਖੜੂੰਗੀ, ਇਹ ਤੇਰੀ ਭੈਣ ਦੇ ਜਵਾਨ ਹੈ, ਤੇਰੇ ਸਿਰ ਨਹੀਂ ਵਾਣੀ ਹੋਣ ਦਿੰਦੀ ਕਿ ਕਦੇ ਬਾਈ। ਚੰਗਾ ਚੰਗਾ, ਤੈਨੂੰ ਮੈਂ ਧੀਆਂ ਵਾਂਗੂ ਪਾਲਿਆ ਹੈਗਾ, ਹਾਂ ਤੂੰ ਮੇਰੀ ਭੈਣ ਨਹੀਂ, ਤੂੰ ਧੀਆਂ ਤੋਂ ਵੱਧ ਕੇ ਹੈ ਮੈਨੂੰ, ਹਾਂ ਹਾਂ ਝੱਲੀ ਨਾ ਹੋਵੇ ਕੁਛ ਨਹੀਂ ਹੁੰਦਾ। ਬੇਅੰਤ ਕੀ ਗੱਲ ਹੋ ਗਈ, ਐਂ ਜੇ ਕੋਈ ਬੈਠੀ ਸੁਸਤ ਜੀ ਤੂੰ? ਬਸ ਉਹੀ ਲੱਗਦਾ ਤੁਹਾਨੂੰ, ਮੈਨੂੰ ਐਂ ਲੱਗਦਾ ਵੀ ਤੂੰ ਵਿਆਹ ਤੋਂ ਨਹੀਂ ਖੁਸ਼, ਜਿਹੜਾ ਧੱਕੇ ਨਾਲ ਤਾਂ ਨਹੀਂ ਕਰਤਾ ਕਿਤੇ? ਨਹੀਂ ਨਹੀਂ, ਉਹੀ ਲੱਗਦਾ ਵਿਆਹ ਤੋਂ ਤਾਂ ਖੁਸ਼ ਹਾਂ।
ਨਹੀਂ ਨਹੀਂ ਮੈਨੂੰ ਪਤਾ ਹੈਗਾ, ਐਂ ਤਾਂ ਹੁਣ ਮੈਂ ਤੇਰੇ ਨਾਲ ਹੀ ਰਹਿੰਦਾ, ਮੈਨੂੰ ਪਤਾ ਲੱਗਦਾ ਹੀ ਹੈ ਤੇਰੇ ਦੁੱਖ ਦਰਦ ਦਾ ਗਮੀ ਦਾ। ਤੁਸੀਂ ਇੱਕ ਗੱਲ ਦੱਸੋ ਮੈਨੂੰ, ਆਪਣੇ ਘਰੇ ਸਭ ਕੁਛ ਹੈ, ਸਰਦਾ ਬਰਦਾ, ਤੇ ਬਾਪੂ ਜੀ ਨੇ ਇੰਨਾ ਧੱਕਾ ਕਿਉਂ ਕੀਤਾ ਫਿਰ? ਯਾਰ ਬਾਪੂ ਜੀ ਨੇ ਜਿਹੜਾ ਧੱਕਾ ਕਰਨਾ ਸੀ, ਮੈਂ ਕਿਹੜਾ ਉਹਦੇ ਮੂਹਰੇ ਗੋਡੇ ਡਾਲੂੰਗਾ ਯਾਰ, ਮੈਂ ਜ਼ੋਰ ਬਥੇਰਾ ਲਾਇਆ ਸੀ। ਹੈਂ ਕੀ ਕਰਾਂ, ਉਹਨੇ ਸੁਣੀ ਨਹੀਂ ਮੇਰੀ। ਹੁਣ ਮੇਰੇ ਭਰਾ ਦੀ ਜ਼ਮੀਨ ਗਹਿਣੇ ਪਈ ਨਾ, ਮੈਨੂੰ ਰਾਤ ਨੂੰ ਸੌਣ ਨਹੀਂ ਦਿੰਦੀ ਗੀ। ਯਾਰ ਮੈਨੂੰ ਤਾਂ ਬੜਾ ਦੁੱਖ ਹੁੰਦਾ ਇਹ ਗੱਲ ਸੁਣ ਕੇ ਵੀ ਬਾਪੂ ਜੀ ਨੇ ਸਟੈਪ ਕਿਉਂ ਚੱਕਿਆ। A to Z ਚੀਜ਼ ਘਰੇ ਅੱਗ ਲਾਈ ਨਹੀਂ ਲੱਗਦੀ ਯਾਰ। ਬਿਮਾਰੀ ਨਹੀਂ ਸੁਮਾਰੀ ਨਹੀਂ ਕੋਈ ਆਪਣੇ ਘਰੇ, ਚਾਰੇ ਪਖੁੰਜਾਂ ਤੋਂ ਆਪਾਂ ਪੂਰੇ ਹਾਂ, ਫਿਰ ਮੇਰੇ ਸਾਲ ਦਾ ਐਡਾ ਲਾਲਚ ਕਿਉਂ ਵੱਧ ਗਿਆ ਯਾਰ ਉਹਦਾ, ਮੈਨੂੰ ਸਮਝ ਨਹੀਂ ਆਉਂਦੀ। ਬਾਕੀ ਆਪਣੀ ਗੱਲ ਪਹਿਲਾਂ ਹੋਈ ਪਈ ਸੀ, ਜਵਾਨ ਹੋਈ ਵੀ ਸੀ, ਬਾਪੂ ਜੀ ਮੁੱਕਰਨ ਦਾ ਕੋਈ ਤੁੱਕ ਹੀ ਨਹੀਂ ਬਣਦਾ ਸੀ ਇਹਦਾ। ਉਹੀ ਤਾਂ ਗੱਲ ਹੈ, ਹੁਣ ਵੀਰੇ ਨੇ ਵੀ ਬਾਪੂ ਦੀ ਮੁੱਛ ਦਾ ਸਵਾਲ ਸੀਗਾ ਉਹੀ ਪੂਰਾ ਕੀਤਾ ਗਾ। ਯਾਰ ਵੀਰੇ ਨੇ ਤਾਂ ਕਰਤਾ ਸਮਝਦਾਰ ਸੀ, ਹੁਣ ਜਦੋਂ ਜਵਾਨ ਹੋਈ ਸੀਗੀ ਅੰਕਲ ਵਰਗਿਆਂ ਦੀ, ਤਾਂ ਕਰਕੇ ਹੁਣ ਉਹਨੂੰ ਤਾਂ ਅੱਕ ਚੱਬਣਾ ਹੀ ਪੈਣਾ ਸੀਗਾ। ਬਾਕੀ ਮੈਨੂੰ ਬਾਪੂ ਦੀ ਪਿਛਲੀ ਗੱਲ ਨਹੀਂ ਸਮਝ ਆਈ, ਬੰਦਾ ਜਵਾਨ ਤੋਂ ਮੁੱਕਰਨ ਵਾਲਾ ਹੈ ਹੀ ਨਹੀਂ ਸੀ, ਹੁਣ ਐਂ ਕਿਉਂ ਕਰ ਗਿਆ? ਬਸ ਖੁਸ਼ ਹਾਂ, ਆਹੀ ਆ ਕਹਾਣੀ, ਤੁਹਾਨੂੰ ਪਤਾ ਵੀ ਜਿਹੜਾ ਕੁਛ ਹੋਇਆ ਗਾ ਉਹ ਮੈਨੂੰ ਟਿਕਣ ਨਹੀਂ ਦਿੰਦਾ। ਚੱਲ ਮੇਰੀ ਗੱਲ ਸੁਣ, ਟਾਈਮ ਪਾ ਕੇ ਸਮੇਂ ਦੇ ਨਾਲ ਸਾਰਾ ਕੁਛ ਹੋ ਜਾਂਦਾ ਹੁੰਦਾ, ਸਮਾਂ ਬਲਵਾਨ ਹੁੰਦਾ ਬੰਤ। ਹੈਂ ਗੱਲ ਆ ਜਿਹੜੀ, ਟਾਈਮ ਆਊਗਾ ਆਪਣਾ ਵੀ। ਕੋਈ ਨਹੀਂ, ਉਹਨੇ ਜ਼ਮੀਨ ਗਹਿਣੀ ਕਰੀ ਆ, ਉਹਨੇ ਕਿਹੜਾ ਬੈ ਕਰੀ ਆ, 2 ਸਾਲਾਂ ਲਈ 4 ਸਾਲਾਂ ਲਈ ਮੇਰੇ ਹੱਥ 'ਚ ਆ ਜੂ ਸਾਰਾ ਕੁਛ, ਉਦੋਂ ਬਾਅਦ ਆਪਾਂ ਜ਼ਮੀਨ ਵੀ ਛੜਾ ਲਾਂਗੇ, ਜਿਹੜਾ ਪੈਸਾ ਢੇਲੀ ਦਾ ਕਰਜ਼ਾ ਆਊਗਾ ਆਪਾਂ ਉਹ ਵੀ ਲਾ ਦਾਂਗੇ। ਜੀ ਆਪਾਂ ਜਦੋਂ ਜ਼ਮੀਨ ਛੁਡਾਵਾਂਗੇ ਦੇਖੀ ਜਾਊਗੀ, ਪਰ ਅੱਜ ਤਾਂ ਮੈਂ ਉਹਨਾਂ ਦੇ ਗਲ 'ਚ ਅੰਗੂਠਾ ਦੇ ਕੇ ਆਈ ਹਾਂ ਨਾ। ਯਾਰ ਗਲ 'ਚ ਅੰਗੂਠਾ ਤਾਂ ਟਾਈਮ ਹੀ ਇਹੋ ਜਿਹਾ ਬਣ ਗਿਆ, ਹੁਣ ਅਗਲੇ ਨੇ 30 ਵਾਰ ਉਠਾਉਣੀ ਸੀ, ਜਵਾਨ ਹੋਈ ਵੀ ਸੀ ਉਹ ਵੀ ਕਰਦੇ, ਜਾਂ ਤਾਂ ਕਿਸੇ ਨੇ ਰੂੰਹ ਗੱਲ ਆਤੀ, ਉਹਨਾਂ ਨੂੰ ਫਸਿਆਂ ਨੂੰ ਅੱਕ ਚੱਬਣਾ ਪਿਆ। ਇਹਨੂੰ ਕਹਿ ਤਾਂ ਹੋ ਵੀ ਭਾਈ ਅੜੇ ਹੁਣ ਦੇਣਗੀ, ਹੈਂ ਵੀ ਮੰਗ ਲਾ। ਉਹਨਾਂ ਦੇ ਨਾ ਵੀਰੇ ਦੇ ਨਿੱਕੇ ਨਿੱਕੇ ਜਵਾਕ ਹੈ, ਵੀ ਉਹ ਮੈਨੂੰ ਕੀ ਕਹਿਣਗੇ ਵੱਡੇ ਹੋਣਗੇ ਵੀ ਭੂਆ ਸਾਡੇ ਘਰੇ ਕੀ ਕੁਛ ਕਰ ਗਈ, ਸਾਡੀ ਜ਼ਮੀਨ ਗਹਿਣੇ ਕਰਾ ਗਈ, ਆਪਾਂ ਉਹਨਾਂ ਨੂੰ ਭੁੱਖੇ ਮਾਰ ਰਹੇ ਹਾਂ ਅੱਜ ਦੀ ਘੜੀ। ਯਾਰ ਹੁਣ ਉਹ ਤਾਂ ਜਿਹੜਾ ਕੁਛ ਹੋਣਾ ਸੀ ਹੋ ਗਿਆ, ਹੁਣ ਤੂੰ ਮੇਰੀ ਗੱਲ ਸੁਣ, ਐਵੇਂ ਟੈਨਸ਼ਨ ਨਾ ਲੈ, ਜਿਹੜਾ ਆਪਦਾ ਇੱਥੇ ਨਾ ਤੂੰ ਬਿਮਾਰ ਹੋ ਜਾਈਂ, ਸਿਹਤ ਨਾਲ ਹੀ ਹੁੰਦਾ ਸਾਰਾ ਕੁਛ, ਮੈਂ ਸਾਰਾ ਹੱਲ ਕਰ ਦੂੰ। ਇੱਧਰੋਂ ਨਾ ਹੋਇਆ 5-4 ਲੱਖ 'ਚ ਹੋਊ ਕਹਿੰਦੇ, 10 ਲੱਖ 'ਚ ਹੋਊ, ਆਸੇ ਪਾਸੇ ਮੈਂ ਫੜ ਧਰ ਕੇ ਘੇਰਾ ਉਹਨਾਂ ਦੀ ਜ਼ਮੀਨ ਛੜਾ ਦਾਂ। ਕੋਈ ਨਹੀਂ, ਤੂੰ ਸਣਸਣਾ ਮੰਡ, ਨਾਲੇ ਤੂੰ ਕਦੋਂ ਜਾਣਾ ਗਾ ਹੁਣ ਉੱਥੇ? ਉਹ ਕਹਿੰਦਾ ਸੀਗਾ ਵੀਰਾ ਕਿ ਮੈਂ ਆਊਂਗਾ ਲੈਣ। ਅੱਛਾ, ਚੱਲ ਕੋਈ ਨਹੀਂ, ਜਦੋਂ ਆਇਆ ਉਹਨੂੰ ਕਹਿ ਦੀ ਮੇਰੇ ਨਾਲ ਪਾਸੇ ਹੋ ਕੇ ਗੱਲ ਕਰੇ ਇੱਕ ਵਾਰੀ, ਜਿਵੇਂ ਹੋ ਸਕਿਆ ਜਿੰਨਾ ਹੋ ਸਕਿਆ ਮੈਂ ਸਹਾਰਾ ਲਾਊਂਗਾ, ਚੰਗਾ? ਐਵੇਂ ਨਾ ਤੂੰ ਸਣਸਾਵਾਂ ਨਾ ਆਪਾਂ ਸਾਰੀ ਜ਼ਿੰਦਗੀ ਇਕੱਠਿਆਂ ਨੇ ਕੱਟਣੀ ਹੈ ਕੰਮ ਲਈਏ, ਜੇ ਆਪਾਂ ਹੁਣ ਹੀ ਆਏ ਮੂੰਹ ਬਣਾ ਕੇ ਬੈਠੇ ਰਹਾਂਗੇ, ਅੱਗੇ ਜਾ ਕੇ ਕਿਵੇਂ ਪੂਰੀ ਪਊ? ਹਾਂਜੀ ਇਹ ਤਾਂ ਠੀਕ ਹੈ, ਯਕੀਨ ਤਾਂ ਹੈਗਾ ਨਾ ਮੇਰੇ 'ਤੇ? ਹਾਂਜੀ ਹੈਗਾ। ਬਸ ਗੱਲ ਖਤਮ ਆ, ਜਦੋਂ ਮੈਂ ਤੈਨੂੰ ਵਿਆਹ ਕੇ ਲਿਆਇਆ ਸ਼ੁਰੂ ਦੀ ਆਪਣੀ ਬਚਪਨ ਦੀ ਜਵਾਨ ਹੋਈ ਵੀ ਸੀ ਪਿਓ ਵਰਗਿਆਂ ਦੀ, ਉਦੋਂ ਦਾ ਆਪਣਾ ਰਿਸ਼ਤਾ ਦੇਖ ਲਿਆ, ਉਦੋਂ ਆਪਾਂ ਨੂੰ ਸੂਹ ਵੀ ਨਹੀਂ ਸੀ ਹੁੰਦੀ, ਜਦੋਂ ਪੱਕ ਠੱਕ ਹੋਈ ਸੀ, ਅਤੇ ਜਿਹੜੇ ਤੇਰੇ 'ਤੇ ਮਾੜਾ ਵਕਤ ਆਇਆ ਤੇਰੇ ਪਰਿਵਾਰ 'ਚ ਆਇਆ, ਮੈਂ ਸਾਥ ਦਿਊਂਗਾ, ਤੂੰ ਘਬਰਾਉਣਾ ਕੋਈ ਨਹੀਂ, ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ, ਉਹਨੂੰ ਦੇਖ ਕੇ ਝੁਰ ਕੇ ਤਾਂ ਕੁਛ ਨਹੀਂ ਬਣਦਾ, ਸਿਹਤ ਖਰਾਬ ਹੋ ਜੂ, ਬਸ ਤੂੰ ਐਵੇਂ ਟੈਨਸ਼ਨ ਲੈ, ਗੱਲ ਮੇਰੇ 'ਤੇ ਸਿਰ ਦੇ ਸਾਰੀ, ਚੰਗਾ? ਬਸ ਇੱਕ ਤੁਹਾਡੇ ਮੂੰਹ ਨੂੰ ਹੀ ਐਂ ਲੱਗਦਾ ਵੀ ਤੁਸੀਂ ਤਾਂ ਮੇਰਾ ਸਾਥ ਦਿੰਦੇ ਹੋਗੇ, ਪਰ ਬਾਪੂ ਜੀ ਫਿਰ ਵੀ ਕੀ ਲੋੜ ਸੀ ਯਾਰ ਇੰਨਾ ਕੁਛ ਕਰਨ ਦੀ? ਯਾਰ ਬਾਪੂ ਜੀ ਨੂੰ ਸਾਈਡ 'ਤੇ ਕੱਢਦੇ, ਆਪਣਾ ਰਿਸ਼ਤਾ ਜੁੜ ਗਿਆ ਨਾ, ਤੂੰ ਮੇਰੀ ਗੱਲ ਕੰਨ 'ਚ ਪਾ ਕੇ ਚੁੱਪ ਕਰਕੇ ਬਸ ਜਿੰਨਾ ਤੈਨੂੰ ਹੁੰਦਾ ਉਨਾ ਕੰਮ ਕਰ ਲਾ, ਜਿਹੜਾ ਕੁਛ ਚੀਜ਼ ਵਸਤ ਦੀ ਲੋੜ ਆ ਮੈਨੂੰ ਦੱਸ ਦੇਵਾਂਗਾ, ਠੀਕ ਆ? ਉਹ ਮੈਂ ਆਪੇ ਸਾਂਭ ਲੂੰ ਸਾਰਾ ਕੁਛ, ਚੰਗਾ? ਠੀਕ ਹੈ, ਜਾ ਬਣਾ ਲਾ ਚਾਹ ਪਾਣੀ, ਰੋਟੀ ਪਾਣੀ ਖਾ ਲਾ। ਠੀਕ ਹੈ। ਮੇਚਰ ਦਾ ਮੁੰਡਾ ਖੜਾ, ਚੱਲ ਐਂ ਟੱਪ ਜਾਂਦਾ। ਚਾਚਾ, ਉਹ ਚਾਚਾ, ਉਹ ਚਾਚਾ ਹੁਣ ਸੁਣਨ ਹੀ ਹਟ ਗਿਆ। ਮੈਂ ਤਾਂ ਇੱਧਰ ਸੁੱਤੇ ਸੁਭਾਅ ਤੁਰਿਆ ਜਾਂਦਾ ਸੀਗਾ, ਮੈਂ ਮਾਂ ਨਹੀਂ ਮਰੀ ਹੁੰਦੀ ਤਾਂ ਤਾਂ ਦੇਣ ਲੈਣ ਖੜ ਗਿਆ, ਤੂੰ ਗੱਲ ਹੀ ਨਹੀਂ ਸੁਣਦਾ, ਤੈਨੂੰ ਬੋਲ ਮਾਰੀ। ਨਾ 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 ਨਾ, ਇਹ ਗੱਲ ਕਿਉਂ ਭਤੀਜਾ, ਪੈਸੇ ਤੇਰੇ ਜ਼ਰੂਰ ਦੇਵਾਂਗੇ। ਨਹੀਂ ਮੰਨ ਲੈ, ਤੂੰ ਤਾਂ ਰਾਹ ਹੀ ਬਦਲੀ ਜਾਂਦਾ ਮੈਨੂੰ ਵੇਖ ਕੇ। ਨਾ ਨਾ, ਮੈਂ ਤਾਂ ਆਪਦਾ ਕੋਈ ਹੋਰ ਸੁੱਤੇ ਸੁਭਾਅ ਹੋ ਜਾਂਦਾ ਸੀ, ਨਰਮਾ ਜਮਾ ਹੀ ਨਹੀਂ ਹੋਇਆ, ਤਾਂ ਅਸੀਂ ਮੰਗਦੇ ਨਹੀਂ ਸੀ ਤੇ, ਪਰ ਸਾਨੂੰ ਪੈਸੇ ਦੀ ਬਾਹਲੀ ਲੋੜ ਆ।
ਉਹ ਤਾਂ ਦੇਖ ਨਰਮਾ ਸਾਡੀ ਜਮੀਨ ਨਹੀਂ ਹੋਇਆ, ਅਗਲੀਆਂ ਛੱਡਗੀਆਂ ਖੜੀਆਂ, ਤੂੰ ਦੇਖਿਆ ਤਾਂ ਹੈ। ਕਮਾਲ ਹੋਊਗੀ, ਮਤਲਬ ਮੇਰੇ ਜਮੀ ਸੇਰ ਵੀ ਨਹੀਂ ਹੋਇਆ, ਮਤਲਬ ਸਾਰਾ ਖਰਚਾ ਪੱਲੇ ਪੈ ਗਿਆ। ਜੇ ਤੂੰ ਐਂ ਕਹਿੰਦੇ ਔਖਾ ਸੌਖਾ 6 ਮਹੀਨੇ ਸਾਰ ਲਿਆ, ਮੈਂ ਹੱਲ 6 ਮਹੀਨੇ ਕਿਤੇ ਮਹੀਨਾ ਨਹੀਂ ਸਰਦਾ। ਕਿਉਂ? ਉਹ ਪੈਸੇ ਨੂੰ ਤੁਹਾਨੂੰ ਪਤਾ ਦੇਣ ਦਾ ਜਿਹੜਾ ਖਰਚਾ ਕਰਕੇ ਪੈ ਗਿਆ ਉਹ ਵੀ ਪੱਲੋਂ ਹੋ ਗਿਆ। ਉਹ ਤਾਂ ਗੱਲ ਤੇਰੀ ਮੈਂ ਸਮਝਦਾ ਹੈਗਾ। ਜੇ ਤੂੰ ਸਮਝਦਾ ਹੁੰਦਾ ਨਾ ਤੂੰ ਇੰਨੇ ਗੇੜੇ ਨਹੀਂ ਮਰਾਉਂਦਾ ਸੀ। ਉਹ ਮੈਂ ਗੇੜੇ ਨਹੀਂ ਮਰਾਉਂਦਾ ਤੇਰੇ, ਮੈਂ ਤੇਰੀ ਗੱਲ ਸਮਝਦਾ ਹੈਗਾ। ਉਹ ਤਾਂ ਗੇੜੇ ਕਿਹੜੇ ਦਾ ਰਾਹ ਬਦਲੀ ਜਾਂਦਾ, ਵੇਖੇ ਤਾਂ ਭੱਜਣ ਵਾਲੀ ਗੱਲ ਆ, ਮੁੱਕਰਨ ਵਾਲਾ ਕੰਮ ਕਰੀ। ਨਹੀਂ ਨਾ, ਤੇਰਾ ਜਮਾ ਰੁਪਈਆ ਦੇਵਾਂਗੇ, ਮੁੱਕਰ ਦੇ ਨਹੀਂ ਗਿਆ। ਤੈਨੂੰ ਐਂ ਪਤਾ ਵੀ ਜ਼ਿਮੀਂਦਾਰਾਂ ਦਾ ਟਾਈਮ ਪਾਸ ਹੁੰਦਾ, ਚੱਲ ਜਦੋਂ ਕੋਲੇ ਸੀਗੇ ਅਸੀਂ ਉਹ ਤੁਹਾਨੂੰ ਦੇ ਬੈਠੇ, ਆਹ ਦੇ ਫਸਲ ਨਹੀਂ ਹੋਈ। ਤੂੰ ਐਂ ਕਰ ਫਿਰ, ਹੈ ਮੈਨੂੰ ਅੱਜ ਦਾ ਦਿਨ ਦੇ, ਕੱਲ ਨੂੰ ਤੈਨੂੰ ਪੱਕੇ ਪੈਸੇ ਘਰੇ ਫੜਾ ਕੇ ਆਊਂਗਾ ਮੈਂ। ਚੱਲ ਫਿਰ ਕੋਈ ਨਹੀਂ, ਕੱਲ ਵੀ ਆ ਜਾਊਗਾ। ਹਾਂ ਨਾ, ਕੱਲ ਤੂੰ ਬੇਪਰਵਾਹ ਹੈ। ਉਹ ਐਸਾ ਨਾ ਕਹੋ, ਉਹਨੂੰ ਜੀ ਨਹੀਂ ਕਰਦਾ ਕਿਸੇ ਨੂੰ, ਆਪਣੇ ਬਾਹਲੀ ਲੋੜ ਆ ਪੈਸਿਆਂ ਦੀ। ਉਹ ਸਾਡਾ ਜੀ ਸਾਡਾ ਵੀ ਨਹੀਂ ਕਰਦਾ ਗਾ। ਉਹ ਗੱਲ ਐਂ ਆ ਨਾ, ਉਹ ਵੀ ਨਹੀਂ ਹੈਗੀ ਗੱਲ, ਹੁਣ ਬੁਰੇ ਪੈਣ ਹੁੰਦਾ ਦੇ ਕੇ ਕੋਲੋਂ, ਨਾਲੇ ਬੈਰ ਪੈਣ ਵਾਲਾ ਕੰਮ ਹੋ ਜਾਂਦਾ, ਨਾਲੇ ਆ ਮੂੰਹ ਬੋਲੀ ਆਸੋਂ ਭਾਈਚਾਰਾ ਖਰਾਬ ਹੋ ਗਿਆ। ਬੈਰ ਕਿਉਂ ਪਾਉਣਾ ਹੈਗਾ, ਪੈਸੇ ਦਿੱਤੇ ਆ ਤੁਹਾਡੇ, ਐਂ ਤਾਂ ਨਹੀਂ ਕਹਿੰਦੇ ਨਹੀਂ ਦਿੱਤੇ। ਐਂ ਨਾ, ਅਗਲੇ ਬੁਰਾ ਤਾਂ ਲੱਗਦਾ ਨਾ, ਹੁਣ ਪੈਸੇ ਮੰਗਦੇ, ਅਗਲੇ ਮਿਰਚ ਲੱਗ ਜਾਂਦੀਆਂ ਜੇ ਕਿਤੇ ਪੈਸੇ। ਨਹੀਂ ਨਹੀਂ ਨਹੀਂ, ਮਿਰਚਾਂ ਕਾਹਦੀ ਲੱਗਣੀਆਂ, ਜੋ ਚੀਜ਼ ਦਿੱਤੀ ਹੈ ਮੰਗ ਵੀ ਸਕਦੇ, ਚਾਹੇ ਤੁਹਾਨੂੰ ਲੋੜ ਦੇ ਮੰਗੀ ਹੈ ਤੁਸੀਂ, ਤੁਸੀਂ ਕਿਹੜਾ ਉਹ ਕਰਿਆ ਹੈਗਾ। ਆਪਦੇ ਪੈਸੇ ਦੇ ਕੇ ਹੁਣ ਤੇਰੇ ਸਾਹਮਣੇ 100 ਗੇੜਾ ਮਰਾਤਾ, ਘੱਟੋ ਘੱਟ। ਨਾ ਨਾ, ਬਸ ਤੂੰ ਕੱਲ੍ਹ ਦਾ ਦਿਨ ਖੜ ਜਾ, ਅਤੇ ਕੱਲ੍ਹ ਤੋਂ ਬਾਅਦ ਤੁਹਾਨੂੰ ਗੇੜਾ ਮਾਰਨ ਦੀ ਲੋੜ ਨਹੀਂ ਪੈਣੀ ਹੈ। ਚੱਲ ਠੀਕ ਹੈ। ਹਾਂ, ਚੰਗਾ ਸ਼ੇਰਾ ਹੈ। ਚੰਗਾ। ਕੀ ਹੋਇਆ ਤੁਹਾਨੂੰ, ਕਈ ਦਿਨ ਹੋ ਗਏ ਤੁਸੀਂ ਐਂ ਟੈਨਸ਼ਨ 'ਚ ਰਹਿੰਦੇ ਹੋਗੇ ਕਿ ਬਿਆਨਤ ਬਿਨਾਂ ਜੀ ਨਹੀਂ ਲੱਗਦਾ ਗਾ, ਜੇ ਨਹੀਂ ਜੀ ਲੱਗਦਾ ਤਾਂ ਆਪਾਂ ਜਾ ਕੇ ਮਿਲ ਆਉਂਦੇ ਹਾਂ। ਨਾ, ਬਿਆਨਤ ਬਿਨਾਂ ਡੱਕਣਾ, ਚਲੋ ਤਾਂ ਵਿਚਾਰੀ ਆਪਦੇ ਘਰੇ ਸੌਖੀ ਹੈ। ਉਹ ਤਾਂ ਮੇਜਰ ਨੇ ਮੁੰਡਾ ਭੇਜਿਆ ਸੀ, ਉਹਨੂੰ ਗਲੀ 'ਚ ਟੱਕਰਿਆ ਸੀਗਾ। ਅੱਛਾ, ਉਹ ਪੈਸਿਆਂ ਨੂੰ ਕਹਿੰਦਾ ਗਾ। ਪੈਸਿਆਂ ਨੂੰ, ਨਾਲੇ ਉਹਨੇ ਤਾਂ ਆਪਾਂ ਨੂੰ ਸਾਲ ਵਾਸਤੇ ਦਿੱਤੇ ਸੀਗੇ ਪੈਸੇ, ਉਦੋਂ ਕਿਹਾ ਸੀ ਸਾਲ ਵਰਤ ਲਓ, ਕੋਈ ਗੱਲ ਨਹੀਂ ਫਿਰ ਦੇ ਦਿਓ। ਉਹ ਕਹਿੰਦਾ ਪਤਾ ਨਹੀਂ ਸਾਨੂੰ ਜ਼ਰੂਰੀ ਆ, ਹੁਣ ਉੱਧਰੋਂ ਨਰਮਾ ਨਹੀਂ ਹੋਇਆ, ਲਹਿੰਦੇ ਮੇਜਰ ਦੇ ਵੀ ਦੀਂਦੇ ਪੈਸੇ ਮੈਨੂੰ, ਅਤੇ ਸ਼ਾਹੂਕਾਰ ਦਾ ਤਾਂ ਪਤਾ ਨਹੀਂ ਕਿਵੇਂ ਹੱਲ ਕਰਾਂਗੇ। ਇਹ ਤਾਂ ਗੱਲ ਹੈਗੀ ਹੈਗੀ, ਨਾਲੇ ਹੁਣ ਆਪਾਂ ਉਹਦੀ 50,000 ਰੁਪਇਆ ਕਿੱਥੋਂ ਕਰਕੇ ਦੇਵਾਂਗੇ। ਉਹ ਮੈਨੂੰ 2-3 ਵਾਰੀ ਟੱਕਰਦਾ, ਮੈਂ ਉਹਨੂੰ ਕੋਈ ਨਹੀਂ ਮੈਂ ਹੱਲ ਕਰੀ ਜਾਂਦਾ ਗਾ, ਮੈਂ ਬਟਾਲਾ ਟੋਲੀ ਲਾਈ ਜਾਂਦਾ ਗਾ, ਗੱਲ ਕਰੋ ਪਿੱਛੇ ਪਿਆ ਖੜਾ ਗਾ। ਇਹ ਤਾਂ ਗੱਲ ਸਹੀ ਹੈ, ਵਿਆਹ ਹੋਏ ਤਾਂ ਹਜੇ 6 ਮਹੀਨੇ ਹੋਏ ਆ, ਤੁਸੀਂ ਉਹਨੂੰ ਕਹਿਣਾ ਸੀਗਾ ਸਾਲ ਦੀ ਗੱਲ ਕੀਤੀ ਸੀ। ਮੈਂ 6 ਮਹੀਨੇ ਟਾਈਮ ਪਿਆ, ਕੋਈ ਨਹੀਂ ਮੈਂ ਕਣਕਾਂ ਤੋਂ ਬਾਅਦ ਤੇਰਾ ਹੱਲ ਕਰ ਦਾਂਗੇ। ਹਾਂ, 13 ਨਾ ਨਾ ਕਹਿੰਦਾ, ਮੈਨੂੰ ਤਾਂ ਬਾਹਲੇ ਜ਼ਰੂਰੀ ਚਾਹੀਦੇ ਆ। ਫਿਰ ਹੁਣ ਕਿਵੇਂ ਹੱਲ ਕਰਾਂਗੇ, ਇੰਨੇ ਪੈਸਿਆਂ ਦਾ ਇੱਕੋ ਦਮ ਹੱਲ ਵੀ ਨਹੀਂ ਹੋਣਾ। ਕੋਈ ਸਮਝ ਹੀ ਨਹੀਂ ਆਉਂਦੀ ਗੱਲ, ਵੀ ਕਹਾਣੀ ਜਿਵੇਂ ਸੋਚੀ ਸੀ ਉੱਧਰ ਨੂੰ ਜਾ ਹੀ ਨਹੀਂ ਰਹੀ, ਪੁੱਠੀ ਪਈ ਜਾਂਦੀ ਹੈ। ਇਹ ਤਾਂ ਗੱਲ ਹੈਗੀ, ਐਂ ਤਾਂ ਟੈਨਸ਼ਨ ਜੀ ਮੈਨੂੰ ਵੀ ਹੋ ਗਈ ਇਸ ਗੱਲ ਦੀ, ਵੀ ਉਹਦੇ ਪੈਸੇ ਨੇ ਆਪਾਂ 50,000 ਦੇ ਸਕੇ, ਅਤੇ ਗਾਂਹ ਹੁਣ ਫਸਲ ਵੀ ਆਪਣੀ ਉਹੋ ਜਿਹੀ ਹੋਈ ਖੜੀ ਹੈਗੀ। ਨਰਮਾ ਤਾਂ ਹੋਇਆ ਨਹੀਂ ਐਤਕੀ, ਬਸ ਗੱਲ ਪੱਤੇ ਹੀ ਆ, ਇਹਨਾਂ ਦੇ ਟਿੰਡਾ ਦਾ ਕੋਈ ਲੱਗਿਆ ਨਹੀਂ ਗਾ। ਨਾਲੇ ਐਂ ਆ, ਪਤਾ ਕੀ ਗੱਲ ਹੈ, ਜੇ ਨਾ ਆਪਣੀ ਕੋਈ ਫਸਲ ਦਾ ਕੋਈ ਹੱਲ ਹੋਇਆ ਫਿਰ ਆਪਾਂ ਜ਼ਮੀਨ ਵੀ ਕਿਵੇਂ ਛਡਾਵਾਂਗੇ। ਉਹ ਤਾਂ ਚੱਲ ਬਾਅਦ ਦੀ ਉਹ ਗੱਲ, ਪਹਿਲਾਂ ਇਹਦਾ ਤਾਂ ਕੋਈ ਹੱਲ ਕਰੀਏ। ਰੋਜ਼ ਜਿੱਥੇ ਟੱਕਰਦਾ ਉੱਥੇ ਇਹੀ ਗੱਲ ਛੇੜਦਾ ਗਾ, ਮੈਨੂੰ ਤਾਂ ਇਹ ਬੜੀ ਵੱਡੀ ਚਿੰਤਾ ਬਣੀ ਪਈ। ਤੁਸੀਂ ਇਹਦੇ ਨਾਲ ਨਾ ਗੱਲ ਕਰੋ, ਚਲੋ ਉਹ ਤਾਂ ਜਵਾਕ ਆ, ਨਿਆਣਾ ਤੁਹਾਨੂੰ ਕਹਿ ਗਿਆ ਹੈ ਨਾ, ਅਤੇ ਤੁਸੀਂ ਉਹਦੇ ਨਾਲ ਮੇਜਰ ਨਾਲ ਆਪ ਗੱਲ ਕਰਕੇ ਆਓ, ਉਹਨੂੰ ਕਹੋ ਵੀ 6 ਮਹੀਨੇ ਹੋਰ ਰੁਕ ਜਾ, ਕੋਈ ਗੱਲ ਨਹੀਂ ਕਰਕੇ ਦੇ ਦਾਂਗੇ ਪੈਸੇ। ਨਾ ਨਾ, ਮੈਂ ਉਹਦੇ ਨਾਲ ਤਾਂ ਗੱਲ ਕਰੂੰਗਾ ਵੀ ਜਵਾਕ ਦਾ ਕਈ ਵਾਰ ਆਪਦੇ ਮਨੋਂ ਹੀ ਨਾ ਮੰਗੀ ਜਾਂਦਾ ਹੋਵੇ। ਹਾਂ, ਇਹ ਵੀ ਗੱਲ ਹੈ, ਜਵਾਕਾਂ ਦਾ ਕੋਈ ਪਤਾ ਨਹੀਂਗਾ। ਇੱਕ ਵਾਰੀ ਤੁਸੀਂ ਜਾ ਕੇ ਉਹਦੇ ਨਾਲ ਗੱਲ ਕਰਿਓ ਮੇਜਰ ਨਾਲ, ਭਾਈ ਥੋੜਾ ਟਾਈਮ ਰੁਕ ਜਾ, ਕੋਈ ਨਹੀਂ ਜਿੱਥੇ ਹੁਣ 6 ਮਹੀਨੇ ਕੱਟ ਲਏ, 6 ਮਹੀਨੇ ਹੋਰ ਕੱਟ ਲਾ ਤੂੰ। ਉਹਨੂੰ ਐਂ ਕਹੂੰਗਾ ਵੀ ਚੱਲ ਤੂੰ ਕਣਕਾਂ ਕਣਕ ਦਾ ਡੀ ਕਰ, ਉਹੀ ਤਾਂ ਗੱਲ, ਫਿਰ ਕਣਕ ਵੇਚ ਕੇ ਦੇ ਦਿਆਂਗੇ ਤੁਹਾਨੂੰ। ਤੇਰੇ ਕਣਕ ਵੇਚ ਕੇ ਪਹਿਲਾਂ ਤੇਰਾ ਹੀ ਹੱਲ ਕਰਾਂਗੇ। ਔਖਾ ਹੀ ਹੈਗਾ ਇੰਨਾ, ਆਪਾਂ ਵੀ ਉਹੀ ਗੱਲ ਅੱਡੀਆਂ ਚੱਕ ਕੇ ਫਾਹਾ ਲੈਣ ਵਾਲੀ ਗੱਲ ਕੀਤੀ ਹੈਗੀ। ਫਾਹਾ ਤਾਂ ਚੱਲ ਉਦੋਂ ਤਾਂ ਆਪਾਂ ਤਾਂ ਚੰਗੇ ਨੂੰ ਕਰਿਆ ਸੀਗਾ, ਆਪਾਂ ਨੂੰ ਕੀ ਪਤਾ ਸੀਗਾ ਵੀ ਆਹ ਕੁਛ ਹੋ ਜੂ ਮੂਰੇ। ਇਹ ਤਾਂ ਕੀ ਪਤਾ ਹੁੰਦਾ ਗਾ, ਫਸਲ ਦਾ ਕੀ ਪਤਾ, ਪਰਮਾਤਮਾ ਨੇ ਕਦੋਂ ਉਹ ਕਰ ਦੇਣੀ ਹੈਗੀ, ਇਹ ਤਾਂ ਰੱਬ ਦੇ ਹੱਥ ਆ ਖੇਤੀ ਤਾਂ ਕਹਿੰਦੇ। ਚਲੋ ਪਰ ਆਪਾਂ ਨੂੰ ਪਹਿਲਾਂ ਵਧੀਆ ਨਰਮਾ ਆਏ, ਵਾਲ ਵਧੀਆ ਹੋ ਜਾਂਦਾ ਸੀਗਾ, ਐਤਕੀ ਪਤਾ ਨਹੀਂ ਕੀ ਉਹਨਾਂ ਦੀ ਪੁੱਠੀ ਹੋ ਚੱਲੀ ਜਾਂਦੇ, ਸਾਰਾ ਕੁਝ ਜਿਹੜਾ ਕੁਛ ਕਰਦੇ ਆ ਪੁੱਠੇ ਹੀ ਪਈ ਜਾਂਦੇ। ਹੋਰ ਹੁਣ ਟੈਨਸ਼ਨ ਵਾਲੀ ਗੱਲ ਹੋ ਗਈ, ਹੁਣ 50,000 ਇਹਨੂੰ ਦੇਣਾ ਗਾ, ਫਿਰ ਬਾਣੀਆਂ ਦਾ ਵਿਆਜ ਆ ਜਾਊਗਾ,
ਉਹ ਵੀ ਦੇਣਾ ਪਊਗਾ ਨਾ ਸਾਰੇ ਮੁੰਡੇ ਤਾਂ ਵਿਆਜ ਤਾਂ ਦੇਣੇ ਪਊ ਉਹਨੂੰ ਉਹ ਤਾਂ ਕਰਨਾ ਪਊ ਕੁਛ ਨਾ ਕੁਛ ਤਾਂ ਹੱਲ ਕੋਈ ਹੱਲ ਹੋਊਗਾ ਫਿਰ ਇਹ ਕੋਈ ਹੋਰ ਕੋਈ ਹੱਲ ਹੀ ਨਹੀਂ ਵਿਚਾਰੇ ਨਹੀਂ ਕਿਸੇ ਨੂੰ ਪੁੱਛ ਲਈਏ ਆਪਾਂ ਸਾਰਿਆਂ ਤੋਂ ਫੜੀ ਬੈਠੇ ਹਾਂ ਹੁਣ ਕੌਣ ਦਿੰਦਾ ਅਗਲਾ ਖੂਹਾਂ ਦੇ ਪਹਿਲਾਂ ਵਾਲਿਆਂ ਦੇ ਤਾਂ ਦਿੰਦੇ ਨਹੀਂ ਇਹ ਤਾਂ ਵੀ ਸਾਡੇ ਕਿੱਥੋਂ ਮੁੜ ਦੂਗਾ ਹੁਣ ਇੰਨਾ ਛੇਤੀ ਕੋਈ ਪੈਸੇ ਵੀ ਨਹੀਂ ਦਿੰਦਾ ਸਹੀ ਗੱਲ ਹੈ ਚੱਲ ਕੋਈ ਨਹੀਂ ਐਵੇਂ ਟੈਨਸ਼ਨ ਨਾ ਲਓ ਤੁਸੀਂ ਅਤੇ ਇੱਕ ਵਾਰੀ ਤੁਸੀਂ ਮੇਜਰ ਕੋਲ ਜਾ ਆਇਓ ਚੰਗਾ ਨਾ ਨਾ ਉਹਦੇ ਕੋਲ ਤਾਂ ਜਾ ਕੇ ਮੈਂ ਦੇਖੂੰ ਕੀ ਪਤਾ ਉਹ ਹੋ ਜੇ ਕੋਈ ਛੇ ਮਹੀਨੇ ਰੁਕੀ ਜਾਵੇ ਕਿਸੇ ਕੋਈ ਬੰਦੇ ਨੂੰ ਸਾਨੇ 'ਚ ਪਾ ਕੇ ਲੈ ਜਾਓ ਕਿਸੇ ਨਾਲ ਕੋਈ ਆਪਦੇ ਯਾਰ ਦੋਸਤ ਨੂੰ ਉਹਦੇ ਨਾਲ ਗੱਲ ਕਰਕੇ ਵੀ ਭਾਈ ਇੰਨਾ ਟਾਈਮ ਰੁਕ ਜਾ ਕੁਛ ਹੋਰ ਚੱਲ ਮੈਂ ਕੋਸ਼ਿਸ਼ ਕਰੂੰ ਜੇ ਕੋਈ ਬਾਕੀ ਆ ਪੈਸਿਆਂ ਦੇ ਮਸਲੇ 'ਚ ਕੋਈ ਨਾਲ ਨਹੀਂ ਦੁੱਧਦਾ ਹੁੰਦਾ ਇਹ ਤਾਂ ਗੱਲ ਹੈਗੀ ਅਗਲਾ ਕਹਿੰਦਾ ਫਿਰ ਜਵਾਨ 'ਤੇ ਨਾ ਪੁੱਗੇ ਫਿਰ ਉਹੀ ਗੱਲ ਹੋ ਜੂਗੀ ਚੱਲ ਕੋਈ ਨਹੀਂ ਟੈਨਸ਼ਨ ਨਾ ਲਓ ਮੈਂ ਚਾਹ ਲਿਆਉਣੀ ਬਣਾ ਕੇ ਚਾਹ ਬਣਾ ਲਓ ਤੁਸੀਂ ਬੜੀ ਮੁਸੀਬਤ ਪਈ ਹੈ ਜਾਣਾ ਚਲੋ ਕਰਾਂਗੇ ਕੋਈ ਨਾ ਕੋਈ ਤਾਂ ਹੱਲ ਚਾਚਾ ਸਤਿ ਸ਼੍ਰੀ ਅਕਾਲ ਬਾਈ ਚਾਚਾ ਹੈਗਾ ਜੀ ਘਰੇ ਨਾ ਉਹ ਤਾਂ ਹੈ ਨਹੀਂ ਗਾ ਬਾਈ ਤੁਸੀਂ ਚਾਚਾ ਜਦੋਂ ਕਈ ਵਾਰੀ ਆ ਗਏ ਟੱਕਰ ਦੇਣੀ ਅਤੇ ਸਾਨੂੰ ਪੈਸਿਆਂ ਦੀ ਲੋੜ ਆ ਪੈਸੇ ਲਏ ਸੀ ਚਾਚੇ ਨੇ ਭੂਆ ਦੇ ਵਿਆਹ ਵੇਲੇ ਅਤੇ ਬਾਪੂ ਮੇਰੇ ਤੋਂ ਤੁਰਿਆ ਨਹੀਂ ਜਾਂਦਾ ਉਹ ਕਹਿੰਦਾ ਰੋਜ਼ ਵੀ ਮਤਲਬ ਜਾ ਕੇ ਆ ਪੈਸੇ ਚਾਚਾ ਦੇਣ 'ਚ ਨਹੀਂ ਆਉਂਦਾ ਉਹ ਤਾਂ ਗੱਲ ਠੀਕ ਆ ਪਰ ਹੁਣ ਪੈਸਿਆਂ ਦਾ ਨਾ ਕੋਈ ਇੰਤਜ਼ਾਮ ਹੋਇਆ ਨਹੀਂ ਸੀ ਤੇਰੇ ਚਾਚਾ ਇੰਤਜ਼ਾਮ ਕਰਦਾ ਫਿਰਦਾ ਕੋਈ ਨਹੀਂ ਨਹੀਂ ਇੰਤਜ਼ਾਮ ਤਾਂ ਐਂ ਨੇ ਸਾਨੂੰ ਵੀ ਲੋੜ ਆ ਗਈ ਘਰੇ ਫਿਰ ਨਿੱਤ ਕਲੇਸ਼ ਹੁੰਦਾ ਸੀ ਫਿਰ ਵੀ ਪੈਸੇ ਦੇ ਤੇ ਕੋਈ ਗੱਲ ਨਹੀਂ ਪੁੱਤ ਦੇ ਦਿਆਂਗੇ ਥੋੜ੍ਹੇ ਟਾਈਮ ਤੱਕ ਸਾਨੂੰ ਅਸੀਂ ਕਿਹਾ ਸੀ ਸਾਲ ਦਾ ਤੇ ਤਾਂ 6 ਮਹੀਨੇ ਹੋਇਆ ਵਿਆਹ ਨੂੰ ਉਹ ਐਂ ਨਾ ਜੀ ਆਪਦਾ ਵੀ ਹਰੇਕ ਦਾ ਹੱਥ ਟੈਟ ਆ ਸਾਨੂੰ ਵਾਹਲੀ ਲੋੜ ਆ ਹੁਣ ਨਹੀਂ ਭਾਈ ਫਿਰ ਵਾਹਲੇ ਕਿਹੜੇ ਮਰਵਾਤੇ ਮੈਨੂੰ ਰੋਜ਼ ਲਾਰਾ ਲਾ ਦਿੰਦਾ ਰੋਜ਼ ਲਾਰਾ ਲਾ ਦਿੰਦਾ ਹੁਣ ਘਰੇ ਨਹੀਂ ਟੱਕਰਦਾ ਕੋਈ ਨਹੀਂ ਪੁੱਤ ਉਹ ਤੁਹਾਡੇ ਇੰਤਜ਼ਾਮ ਦੇ ਵਿੱਚ ਹੀ ਫਿਰਦਾ ਗਾ ਪੈਸਿਆਂ ਦਾ ਇੰਤਜ਼ਾਮ ਹੀ ਕਰਦਾ ਫਿਰਦਾ ਗਾ ਥੋੜ੍ਹਾ ਟਾਈਮ ਹੋਰ ਰੁਕ ਜਾਓ ਦੇ ਦਿਆਂਗੇ ਕੋਈ ਗੱਲ ਨਹੀਂ ਉਹ ਨਹੀਂ ਲੈਣ ਵਾਲੀ ਬੰਦਾ ਹੋਰ ਹੁੰਦਾ ਹੁਣ ਦੇਣ ਵਾਲੀ ਗੱਲ ਕੁਛ ਹੋਰ ਹੋ ਜਾਂਦੀ ਆ ਬਾਕੀ ਸਿਰੇ ਜੇ ਹੁਣ 1-2 ਦਿਨ ਜਾਂਦਾ ਮੇਰਾ ਹੱਲ ਕਰਕੇ ਦੇ ਦਿਓ ਨਹੀਂ ਮੇਰਾ ਬਾਪੂ ਕਹਿੰਦਾ ਅਸੀਂ ਪੰਚਾਇਤ ਸੱਦਾਂਗੇ ਪੰਚਾਇਤ ਸੱਦੋਗੇ ਪੰਚਾਇਤ ਵਾਲੀ ਕੀ ਗੱਲ ਹੈਗੀ ਵੀ ਪੰਚਾਇਤ ਵਾਲੀ ਹੁਣ ਬਾਹਲੇ ਗੇੜੇ ਮਰਵਾਤੇ ਰੋਜ਼ ਹੁਣ ਹਰੇਕ ਨੂੰ ਕੰਮ ਹੁੰਦਾ ਗਾ ਪੈਸਿਆਂ ਦਾ ਲੋੜ ਹਰੇਕ ਨੂੰ ਬਹੁਤ ਜ਼ਿਆਦਾ ਆ ਉਹ ਤਾਂ ਗੱਲ ਠੀਕ ਹੈਗੀ ਚੱਲ ਕੋਈ ਨਹੀਂ ਪੰਚਾਇਤ 'ਚ ਜਾਣ ਦੀ ਕੋਈ ਲੋੜ ਨਹੀਂ ਤੂੰ ਐਂ ਕਰ ਇਹ ਆਹ ਮੇਰੀਆਂ ਨਾ ਵਾਲੀਆਂ ਹਾਂ ਲੈ ਜਾ ਕਾਂਟੇ ਅਤੇ ਜਦੋਂ ਮੇਰੇ ਕੋਲ ਪੈਸੇ ਆ ਗਏ ਫਿਰ ਅਸੀਂ ਛਡਾ ਲਿਆਵਾਂਗੇ ਚਲੋ ਠੀਕ ਹੈ ਜੀ ਠੀਕ ਹੈ ਨਾ ਬਸ ਪੰਚਾਇਤ 'ਚ ਨਾ ਜਾਇਓ ਪੁੱਤ ਜਦੋਂ ਸਾਡੇ ਕੋਲ ਆ ਗਏ ਪੈਸੇ ਅਸੀਂ ਆਪੇ ਛਡਾ ਲਿਆਵਾਂਗੇ ਠੀਕ ਹੈ ਬਾਈ ਨੂੰ ਫੋਨ ਲਾ ਕੇ ਪੁੱਛਦੀ ਹਾਂ ਕਿ ਆ ਕੋਈ ਹੱਲ ਕਰ ਦੇ ਹੈਲੋ ਹੈਲੋ ਬਾਈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਭੈਣੇ ਹੋਰ ਕਿਵੇਂ ਠੀਕ ਆ ਬਾਈ ਹਾਂ ਠੀਕ ਠਾਕ ਵਧੀਆ ਤੁਸੀਂ ਦੱਸੋ ਹੋਰ ਘਰੇ ਸਾਰੇ ਰਾਜੀ ਖੁਸ਼ੀ ਆ ਹਾਂ ਠੀਕ ਆ ਬਾਈ ਜੀ ਹਾਂ ਜੀ ਕਦੋਂ ਬੋਲਦੇ ਆ ਕੁਛ ਨਹੀਂ ਬਾਈ ਬਸ ਥੋੜੀ ਟੈਨਸ਼ਨ ਦੇ ਵਿੱਚ ਸੀ ਕੀ ਗੱਲ ਹੋ ਗਈ ਗੱਲ ਤਾਂ ਬਾਈ ਕੀ ਹੋਣੀ ਆ ਆ ਉਹਦਾ ਵਿਆਹ ਵੇਲੇ ਨਾ ਪਿੰਡ ਚੋਂ ਕਿਸੇ ਤੋਂ ਪੈਸੇ ਫੜ ਲਏ ਸੀ 50,000 ਰੁਪਇਆ ਹਾਂ ਤੇ ਉਹ ਹੁਣ ਨਾ ਕਰੀ ਜਾਂਦਾ ਕਾਲ ਪਹਿਲਾਂ ਤਾਂ ਤੇਰੇ ਬਾਈ ਨੂੰ 2-3 ਵਾਰੀ ਉਹਨੇ ਕਿਹਾ ਤੇ ਅੱਜ ਨਾ ਘਰੇ ਆ ਕੇ ਤੇ ਮੁੰਡਾ ਉਹਦਾ ਭਾਈ ਬਾਹਲਾ ਬੋਲਣ ਲੱਗ ਗਿਆ ਕਹਿੰਦਾ ਮੈਂ ਪੰਚਾਇਤ ਇਕੱਠੀ ਕਰਦਾ ਆ ਕਰਦਾ ਫਿਰ ਮੈਂ ਨਾ ਡਰਦੀ ਨੇ ਬਾਈ ਐਂ ਕਰਕੇ ਵੀ ਉਹਨੂੰ ਉਹਦੇ ਕੰਨਾਂ ਵਾਲੇ ਕਾਂਟੇ ਲਾ ਕੇ ਦੇਤੇ ਵੀ ਚੱਲ ਤੂੰ ਪੰਚਾਇਤ ਨਾਲ ਇਕੱਠੀ ਕਰ ਵੀ ਜਦੋਂ ਸਾਡੇ ਕੋਲ ਪੈਸੇ ਆ ਗਏ ਤੇ ਉਦੋਂ ਅਸੀਂ ਛਡਾ ਲਾਂਗੇ ਵੀ ਉਹਨਾਂ ਚਿਰ ਤੂੰ ਆਹ ਲੈ ਜਾ
ਤੇ ਮੈਂ ਤੇਰੇ ਬਾਈ ਤੋਂ ਚੋਰ ਉੱਥੇ ਕਾਂਟੇ ਦੇ ਤੀ ਹੁਣ ਲਾ ਕੇ, ਤੇ ਹੁਣ ਮੈਨੂੰ ਹੋਈ ਪਈ ਆ ਟੈਨਸ਼ਨ ਇਸ ਗੱਲ ਦੀ। ਹੈਂ ਫਿਰ ਹੁਣ ਇਸ ਦਾ ਕੀ ਹੱਲ ਹੋ ਸਕਦਾ? ਇਸ ਦਾ ਹੱਲ ਬਾਈ ਮੈਂ ਤੈਨੂੰ ਐਂ ਕਹਿੰਦੀ ਸੀਗੀ ਵੀ ਥੋੜ੍ਹਾ ਜਿਹਾ ਮੈਨੂੰ ਚੱਲ ਤੂੰ ਇੰਤਜ਼ਾਮ ਕਰਦੇ ਪੈਸਿਆਂ ਦਾ, 50,000 ਦਾ। 50,000 ਦਾ ਮੈਂ ਇੰਤਜ਼ਾਮ ਕਰਦੇ? ਹਾਂ ਬਈ ਨਾ ਭਾਈ, ਮੇਰੇ ਕੋਲ ਤਾਂ ਕਿੱਥੇ ਹੋਣਾ 50,000 ਰੁਪਇਆ। ਤੈਨੂੰ ਤਾਂ ਪਤਾ ਹੀ ਹੈ ਵੀ ਐਤਕੀ ਤਾਂ ਫਸਲ ਵਾੜੀ ਵੀ ਨਹੀਂ ਹੋਈ, ਬਾਣੀਆਂ ਦਾ ਵੀ ਮੇਰੇ ਕਹਿੰਦੇ 2-2.5 ਲੱਖ ਰੁਪਏ ਟੁੱਟਿਆ ਪਿਆ ਗਾ। ਮੈਨੂੰ ਤਾਂ ਹੁਣ ਐਂ ਲੱਗਦਾ ਗਾ ਵੀ ਮੈਨੂੰ ਕੋਈ ਨਾ ਕੋਈ ਕਨਾਲ 2 ਕਨਾਲ ਗਹਿਣੇ ਕਰਕੇ ਜੇ ਵੇਚ ਕੇ ਕਿਵੇਂ ਨਾ ਕਿਵੇਂ ਆਪਦਾ ਬੇੜਾ ਪੂਰਾ ਕਰਨਾ ਪਊਗਾ। ਜੇ ਹੁੰਦੇ ਤਾਂ ਭਾਈ ਮੈਂ ਤੈਨੂੰ ਜਵਾਬ ਨਹੀਂ ਸੀ ਦਿੰਦਾ। ਉਹ ਤਾਂ ਗੱਲ ਠੀਕ ਹੈ ਬਾਈ, ਪਰ ਮੈਨੂੰ ਵੀ ਐਂ ਸੀਗਾ ਵੀ ਚੱਲ ਜਦੋਂ ਕਣਕ ਵੇਚਤੀ ਅਸੀਂ ਨਾ ਤੇ ਫਿਰ ਤੁਹਾਨੂੰ ਦੇ ਦਿਆਂਗੇ ਪੈਸੇ। ਨਹੀਂ ਜਾਂਦੇ ਤਾਂ ਕਿੱਥੇ ਸੀ, ਪੈਸੇ ਕਿਹੜਾ ਕਿਤੇ ਜਾਂਦੇ ਆ। ਪਰ ਗੱਲ ਐਂ ਹੋ ਜਾਂਦੀ ਹੁੰਦੀ ਹੈ ਬਾਈ ਵੀ ਹੁਣ ਹੈ ਹੀ ਨਹੀਂ ਆਪਦੇ ਹੱਥ ਵਿੱਚ ਵੀ ਫਿਰ ਕਿੱਥੋਂ ਕਰਕੇ। ਉਹੀ ਨਹੀਂ ਤਾਂ ਗੱਲ, ਤੈਨੂੰ ਤਾਂ ਮੈਂ ਜਵਾਬ ਥੋੜੀ ਦੇਣਾ ਸੀਗਾ। ਨਹੀਂ ਚਲ ਆਏ ਤਾਂ ਮੈਨੂੰ ਪਤਾ ਬਾਈ ਜਵਾਬ ਤਾਂ ਨਹੀਂ ਦਿੰਦੇ ਸੀਗੇ। ਗੱਲ ਕਰ, ਹਾਂ ਮੇਰੇ ਵੀ ਮਜਬੂਰੀ ਐ ਹੋ ਗਈ ਹੈਗੀ, ਉਹ ਬਾਲਾ ਮਜਬੂਰੀਆਂ ਤਾਂ ਹੁਣ ਬਈ ਹੋਣਗੀਆਂ ਹੀ ਆ। ਤੁਸੀਂ ਉਦੋਂ ਫਿਰ ਉਹੀ ਗੱਲ, ਮੇਰੀ ਗੱਲ ਤੁਹਾਨੂੰ ਹੁਣ ਬੁਰੀ ਲੱਗੂਗੀ। ਤੁਹਾਨੂੰ ਇੰਨਾ ਸਮਝਾਇਆ ਸੀ ਵੀ ਅੱਡੀਆਂ ਚੱਕ ਕੇ ਫਾਹਾ ਨਾ ਲਓ ਨਾ ਲਓ, ਇੰਨਾ ਪੈਸਾ ਨਾ ਲਾਓ, ਹੈ ਉਦੋਂ ਤਾਂ ਤੁਸੀਂ ਉਹੀ ਗੱਲ, ਅੱਧੀ ਜ਼ਮੀਨ ਜਿਹੜੀ ਚੰਗੀ ਸੀ ਉਹ ਬਾਣੀਆਂ ਕੋਲੇ ਗਹਿਣੇ ਕਰਤੀ, ਤੇ ਜਿਹੜੀ ਬਰਾਨੀ ਸੀ ਜਿੱਥੇ ਕੁਛ ਹੁੰਦਾ ਨੀ ਤੁਸੀਂ ਉਹ ਰੱਖ ਲਈ। ਇਹ ਤਾਂ ਜਪਲਾਂ ਦੀ ਕੀ ਖਾਓਗੇ ਤੇ ਕੀ ਬੀਜੋਗੇ ਕੀ ਵੱਢੋਗੇ ਹੁਣ ਤੁਸੀਂ? ਉਹ ਤਾਂ ਗੱਲ ਹੈਗੀ ਹੈ ਬਾਈ, ਉਹ ਤਾਂ ਬਸ ਐਂ ਹੋ ਗਿਆ ਇੱਕ ਬਾਪੂ ਜੀ ਨੇ ਜਵਾਨ ਕੀਤੀ ਹੈ ਵੀ ਆਪਾਂ ਤਾਂ ਉਹਦੀ ਜਵਾਨ ਪਵਾਉਣੀ ਉਹ ਹੈਗੀ। ਆਪਾਂ ਸੋਚਦੇ ਨਹੀਂ ਹੁੰਦੇ, ਆਪਾਂ ਨੂੰ ਐਂ ਹੋ ਜਾਂਦਾ ਕਿ ਰਾਹ ਵੇਲਾ ਲੰਘ ਜੇ, ਪਰ ਆਉਣ ਵਾਲਾ ਜਿਹੜਾ ਵੇਲਾ ਹੁੰਦਾ ਨਾ ਉਹ ਬਹੁਤ ਔਖਾ ਆ ਜਾਂਦਾ ਹੁੰਦਾ ਕਈ ਵਾਰੀ। ਇਹ ਤਾਂ ਗੱਲ ਠੀਕ ਹੈ ਬਾਈ, ਹਾਂ ਤਾਂ ਹੀ ਤਾਂ ਅਗਲੇ ਨੂੰ ਸੋਚ ਕੇ ਚੱਲਣਾ ਚਾਹੀਦਾ। ਹੁਣ ਮੈਂ ਤਾਂ ਆਪ ਅੱਗੇ ਸੋਚੀ ਜਾਂਦਾ ਵੀ ਤੂੰ ਮੈਨੂੰ ਪਹਿਲੀ ਵਾਰੀ ਆਹ ਕੰਮ ਕਿਹਾ ਸੀਗਾ ਤੇ ਮੈਥੋਂ ਹੋਇਆ ਨਹੀਂ, ਪਰ ਮਜਬੂਰ ਆ ਮੈਂ, ਕਰ ਵੀ ਕੀ ਸਕਦਾ ਹੁਣ। ਚੱਲ ਕੋਈ ਨਹੀਂ ਬਾਈ, ਮੈਂ ਤਾਂ ਉਹੀ ਤੈਨੂੰ ਪੁੱਛ ਲਿਆ ਵਾ, ਚੱਲ ਕੀ ਆ ਕੋਈ ਹੱਲ ਹੋ ਜੇ। ਚੱਲ ਤੂੰ ਐਵੇਂ ਮੇਰੀ ਗੱਲ ਤੇ ਨਾ ਗੁੱਸਾ ਨਾ ਕਰੀ, ਚੰਗਾ? ਨਾ ਗੁੱਸਾ ਤਾਂ ਬਾਈ ਮੈਂ ਕੀ ਕਰਨਾ ਜਦੋਂ ਹੈ ਹੀ ਨਹੀਂ ਕੋਲੇ। ਜੇ ਮੇਰੇ ਕੋਲੇ ਹੁੰਦੇ ਮੈਂ ਜ਼ਰੂਰ ਦੇ ਦਿੰਦਾ ਪੈਸੇ। ਠੀਕ ਆ ਬਾਈ, ਕੋਈ ਨਹੀਂ, ਹਾਂ ਚੱਲ ਚੱਲ ਕੋਈ ਨਹੀਂ, ਕਰ ਲਿਓ ਕਿਤੋਂ ਇੰਤਜ਼ਾਮ ਜੇ ਹੁੰਦਾ ਹਨਾ। ਪਰ ਅੱਗੇ ਤੋਂ ਨਾ ਇਹੋ ਜਿਹੇ ਅੱਗੇ ਤੋਂ ਕੰਨਾਂ ਨੂੰ ਹੱਥ ਲਾ ਲਓ ਵੀ ਐਂ ਅੱਡੀਆਂ ਚੱਕ ਕੇ ਫਾਹਾ ਨਹੀਂ ਲੈਣਾ ਹੁਣ। ਠੀਕ ਆ ਬਾਈ, ਠੀਕ ਹੈ, ਹਾਂ ਚੱਲ ਚੰਗਾ ਬਾਈ, ਸਤਿ ਸ਼੍ਰੀ ਅਕਾਲ। ਇਹ ਵੀ 100 ਗੱਲਾਂ ਸੁਣਾ ਗਿਆ ਮੂਹਰੋਂ, ਅਸੀਂ ਕੀ ਗਲਤ ਕਰਤਾ? ਅਸੀਂ ਤਾਂ ਉਹੀ ਗੱਲ ਬਾਪੂ ਦੀ ਜਵਾਨ ਹੀ ਪਗਾਈ ਹੈਗੀ, ਸਾਨੂੰ ਕੀ ਪਤਾ ਸੀਗਾ ਵੀ ਗਾਂਹ ਸਾਡੇ ਨਾਲ ਆਹ ਕੁਛ ਹੋਊਗਾ। ਜੇ ਪਹਿਲਾਂ ਪਤਾ ਹੁੰਦਾ ਤਾਂ ਉਹੀ ਗੱਲਾਂ ਅਸੀਂ ਜ਼ਿਆਦਾ ਕੋਈ ਉਹ ਸੋਚ ਸਮਝ ਕੇ ਕਰਦੇ।